सत श्री अकाल दोस्तों, बहुत बहुत स्वागत है अज की वीडियो में। तो अज आप आए हुए हैं जिला मानसा के पिंड सत्तीगे च। सत्तीगे अपना मित्र है लाली लाली निहाल। तो बाई नूं घोड़ियां वगैरह का शौक है। तो एक बाई की घोड़ी आ बहुत ही मशहूर बिजली नाँ की, कम भी वो बिजली वाले आ। तो बाई ने जिहड़ा ये घोड़ियां अजक वीडियो पैंदियां इंस्टाग्राम से, है ना, लगभग जिहड़े जिन्हें भी हॉर्स लवर आ हर एक का पेज बनाया होया यूट्यूब ते चैनल आ। तो वह गल करिए 2018-19 च यह मुंडे के पैरों चलिया ट्रेंड। टिकटॉक से बहुत फेमस रहा मुंडा। तो पहला तो बाई लाली बहुत बहुत स्वागत अपने चैनल। बाई जी तुसीं जिहड़े इत्थे पहुंचे हो, वीडियो कर ली, बहुत बहुत धन्यवाद थोड़ा। तेरा भी बई वेलकम बहुत बहुत लाली। तो पहला बई आप तेरे शौक बारे कर दें गलबात। जी घोड़ी अपने को पहली घोड़ी आ बिजली, हाँ जी बहुत मशहूर है, है ना। हाँ जी वीडियोज़ वगैरह बहुत चल दी है। तो बई आप बारे लाली दसो सू भी यदि हाइट वगैरह कि बई यदि हाइट है 62 इंच। अच्छा बई, तो लाइन वगैरह के लाइन है बई अवलक घोड़े की। अवलक घोड़ा दादा सी। अच्छा बई आ गया गुरबाज घोड़ा। मेनू बी ए घोड़ी ली सी साल पहला ली सी। लाली मन के चल मेन लगता पिंड तेरे को घोड़ी है ना। पिंड घोड़ी है ते इधर बई फिर तेनू किवें लग्या भी जो कोई पिंड च ना रखता होवे ना आसे पासे ना कोई अपने, तो तेनू यह किवें शौक लग्या था। शौक तो बई बस वह मंडी लिया अपने पिंड सोनी देखते उन्होंने चढ़ के आंदा घोड़ी तो उन्होंने देखते दे, अच्छा तो बहुत रीझ सी दिल च भी घोड़ी तो चढ़ीए शौक पिया। यानी कि शुरू बचपन तो ही जो कीड़ा सीगा दिल च भी आप घोड़ी तो झूटे लगे यार घोड़ी रखा राइडिंग करा, है ना, क्योंकि बई जानवर अगला व्यापारिक तौर पर बिजनेस वास्ते हर कोई रख लेंदा, पर जिहड़ा शौकीन बंदा हुंदा वो राइडिंग परपज लिए ज्यादा लैंदा, है ना, भी मैं राइड करा ये कनैक्शन बनावा ये। हाँ जी बई एक लाली मैं तेरे तो होर गल पुछदा भी आप हाइट की भी गल कर ली, ये लाइन की भी कर ली, तो होर ये की खासियत आ बई जिहड़ा ये इन्नी फेमस हुई है इंस्टाग्राम। खासियत बस यही है बई ये एक ब्लड है बहुत गर्म हैगा, जो ये वीडियो विच आम देखदी ने ते बहुत नखरे नाल चलदी है, नखरे नाल चलदी एक्शन बहुत करदी, एक्शन बहुत टेढ़ी जी तुरदी है, है ना, ते सोहनी लगदी आ ते ओही इहदा स्टाइल बस ओवें तुरदी है। ते एक लाली मैं तैनूं परसनली गल पुछदा भी एक तां हुंदी आपां एडिक्शन कह दिंदे आ आदत ते लत च फर्क हुंदा। एक तां किसे चीज़ की आदत लगनी आदत चंगी भी हो जाती है माड़ी भी हो जाती है, एक लत लगनी किसे चीज़ की उन्हें माड़ा मनिया जाता एडिक्शन, एडिक्शन आप किसी नशे पत्ते की भी हो जाती है। तो यह घोड़ियाँ तो ना इंस्टाग्राम से जो आप हैशटैग जहाँ पाने होंने पौड़ी जी वाला वो भी बहुत मशहूर है, हॉर्स एडिक्शन काफ़ी है ना वरतते हैं लोग। तो यह किवें सच्चियों एडिक्शन वाला काम है नहीं हैगी तो बई सही गल है, चंगी गल भी है, ये चीज़ का नशा होना चंगी गल है घोड़िया का, ते होर चीज का नशा ना हो आम जिवें तुहानूं देखदे आ मुंडे। अच्छा भाई हुण नशे पत्ते गलत कम्मां च गलत कम्मां च नहीं पैंदा, जे बंदा घोड़ी रखूगा ਤਾਂ ਘਰੇ ਇਹਦੇ ਕੋਲ ਰਹੂਗਾ ਇਹਦੀ ਸੇਵਾ ਕਰੂਗਾ ਤੇ ਬਾਹਰ ਮੰਡੀਰ 'ਚ ਜਾ ਕੇ ਨਹੀਂ ਲੜੂਗਾ। ਤੇ ਆਪਾਂ ਇਹੀ ਕਹਿੰਦੇ ਹਾਂ ਵੀ ਵੱਧ ਤੋਂ ਵੱਧ ਮੁੰਡਿਆਂ ਨੂੰ ਨਵੇਂ ਮੁੰਡਿਆਂ ਨੂੰ ਘੋੜੀਆਂ ਰੱਖਣੀਆਂ ਚਾਹੀਦੀਆਂ ਨੇ ਤੇ ਅੱਗੇ ਕਿਉਂ ਇਹ ਆਪਣਾ ਖੇਤੀ ਦੇ ਨਾਲ ਸਹਾਇਕ ਧੰਦਾ ਵੀ ਹੈ ਬਾਈ, ਸਹਾਇਕ ਧੰਦਾ ਵੀ ਹੈ, ਇੱਕ ਫਾਰਮਿੰਗ ਨਾਲ ਰਿਲੇਟਡ ਧੰਦਾ ਹੀ ਆ ਗਿਆ ਇਹ, ਹੈਨਾ, ਬਾਕੀ ਖਾਣਾ ਪੀਣਾ ਆਪਣੇ ਇਹਨੂੰ ਉਹ ਖੇਤੀ ਦੇ ਨਾਲ ਹੀ ਮਿਲਦੀ ਹੈ, ਇਹਨੂੰ ਫਰਸੀਨ ਹੋ ਗਈ ਜੱਬੀ ਹੋ ਗਈ ਉਹ ਆਪਣੇ ਸਾਰੇ ਖੇਤ 'ਚ ਹੀ ਹੁੰਦੀ ਆ ਤੇ ਉਹ ਚੀਜ਼ਾਂ ਅਸੀਂ ਕਹਿੰਦੇ ਹਾਂ ਵੀ ਲੋਕਾਂ ਨੂੰ पसंद करती है ना ही नशे वाला बंदा कोई इन्हू रख सकता गलत नशे पत्ते करता जिहड़ा, है ना। तो दूजी गल बई ये मन के चलो तेरी जिहड़ी इन्हां नाल मोह प्रेम आ तां उहदे बारे सानूं दसो बई थोड़ा जिहा भी किन्ना लगा इन्हां नाल।
ਮੋਹ ਪ੍ਰੇਮ ਤਾਂ ਬਈ ਜਦੋਂ ਘਰੋਂ ਵੜਦੇ ਆ, ਜਦੋਂ ਬਾਹਰੋਂ ਆਉਂਦੇ ਆ ਘਰੋਂ, ਤਾਂ ਪਹਿਲਾਂ ਦੇਖ ਕੇ ਹਿਣਕਦੀ ਆਪਾਂ ਨੂੰ, ਤੇ ਉਹਦੀ ਫਿਰ ਇਹਨੂੰ ਕੁਛ ਲਈ ਕੁਛ ਵੀ ਖਾਣ ਲਈ ਆਪਾਂ ਪਾਉਂਦੇ ਆਂਗੇ, ਤੇ ਮੋਹ ਪ੍ਰੇਮ ਤਾਂ ਬਹੁਤ ਆ, ਜੇ ਦੋ ਤਿੰਨ ਦਿਨ ਘਰੇ ਨਾ ਆਈਏ ਤਾਂ ਇਹ ਹਿਣਕੀ ਜਾਂਦੀ ਰਹਿੰਦੀ ਆ। ਅੱਛਾ ਬਈ, ਹਿਣਕੀ ਜਾਂਦੀ ਰਹਿੰਦੀ ਆ, ਮਿਸ ਕਰਦੀ ਆ ਵੀ, ਮਿਸ ਕਰਦੀ ਆ। ਤੇ ਆ ਐਵੇਂ ਕਹਿ ਦਈਏ ਬੰਦਿਆਂ ਨਾਲ ਵੱਧ ਜਾਨਵਰਾਂ ਮੋਹ ਪ੍ਰੇਮ ਹੁੰਦਾ, ਤੇ ਬੰਦਾ ਧੋਖਾ ਦੇ ਜਾਂਦਾ ਜਾਂ ਜਾਨਵਰ ਨਹੀਂ, ਇਹ ਜਾਨਵਰ ਧੋਖਾ ਨਹੀਂ ਦਿੰਦਾ, ਹਨਾ, ਧੋਖਾ ਨਹੀਂ ਦਿੰਦਾ ਬਈ, ਦੀਨ ਮਾਨ ਦਾ ਸੱਚਾ ਹੁੰਦਾ। ਤੇ ਲਾਲੀ ਬਈ ਤੂੰ ਦੱਸਿਆ ਜਿਵੇਂ ਦੋ ਸੂਹੇ ਸੂ ਹਟੀਏ, ਤੇ ਕੀ ਬੱਚੇ ਲਿਆਈ ਸੀ? ਬੱਚੇ ਬਈ ਉਹਨੇ ਦੋਨੇ ਵਾਲੀ ਬਛੇਰੀਆਂ ਦਿੱਤੀਆਂ ਸੀ, ਤੇ ਬਹੁਤ ਚੰਗੀਆਂ ਬਛੇਰੀਆਂ ਸੀਗੀਆਂ। ਬਛੇਰੀਆਂ ਵਧੀਆ ਦਿੱਤੀਆਂ? ਵਧੀਆ, ਬਹੁਤ ਟੌਪ ਦੀਆਂ ਬਛੇਰੀਆਂ, ਤੇ ਉਹ ਆਪਣੇ ਰਿਸ਼ਤੇਦਾਰੀ ਖਾਸ ਮਿੱਤਰ ਕੋਈ ਪਿਆਰੇ। ਅੱਛਾ ਬਈ, ਵੇਚਣੀਆਂ ਤਾਂ ਹੈ ਨਹੀਂ ਸੀ, ਉਹ ਬਸ ਐਂ ਲੈ ਗਏ, ਐਂ ਲੈ ਗਏ ਹੈ, ਕਿਉਂਕਿ ਸ਼ੌਕ ਦੀ ਤੌਰ 'ਤੇ ਦੇ ਦਿੱਤੇ ਵੀ ਚੱਲ ਗਏ ਵਧੇ ਕੰਮ। ਕਿਉਂਕਿ ਲਾਲੀ ਬਾਈ ਵੇਚਣ ਵਾਲਿਆਂ ਦੀ ਆਪਾਂ ਗੱਲ ਕਰ ਲਈਏ, ਕੋਈ ਵੀ ਯੂਟਿਊਬਰ ਆ ਨਾ, ਕੋਈ ਵੀ ਜਿਹੜਾ ਇਹ ਕੰਮ 'ਚ ਪਿਆ ਹੋਇਆ ਬੰਦਾ, ਵੀਡੀਓ ਕਰਦਾ ਹੈ ਨਾ, ਕੋਈ ਵੀ ਪੈਟ ਦੀ ਕੁੱਤੇ ਦੀ ਕਰਦਾ ਜਾਂ ਘੋੜਿਆਂ ਦੀ ਕਰਦਾ, ਤਾਂ ਹਰੇਕ ਬੰਦੇ ਦਾ ਇਸੇ ਮੰਨੀ ਫੋਕਸ ਹੁੰਦਾ ਕਿ ਮੈਂ ਬਕਾਊ ਜਾਨਵਰਾਂ ਦੀ ਕਰਾਂ, ਮੈਨੂੰ ਮਾੜੀ ਮੋਟੀ ਚਲੋ ਪੇਡ ਪ੍ਰਮੋਸ਼ਨ ਮਿਲ ਜੂਗੀ। ਪਰ ਆਪਣਾ ਮਕਸਦ ਲਾਲੀ ਬਾਈ ਹੋਰ ਆ, ਆਪਾਂ ਚਾਹੇ ਤਾਂ ਦੋਸਤੋ ਕਿਸੇ ਨੇ ਘਰੇ ਰੱਖੇ ਹੋਏ ਆ ਜਾਨਵਰ, ਸ਼ੌਂਕ ਨਾਲ ਰੱਖੇ ਹੋਏ ਆ, ਤਾਂ ਆਪਾਂ ਸ਼ੌਂਕ ਵਾਲੇ ਬੰਦਿਆਂ ਦਾ ਜ਼ਿਆਦਾ ਧਿਆਨ ਰੱਖਦੇ ਹਾਂ, ਸ਼ੌਂਕ ਵਾਲੇ ਬੰਦਿਆਂ ਦੀ ਲਾਲੀ ਆਪਣਾ ਕੰਮ ਕਰਨਾ ਪਹਿਲਾਂ। ਅਤੇ ਲਾਲੀ ਬਾਈ ਹੁਣ ਗੱਲ ਕਰੀਏ ਆਪਾਂ ਤੇਰੀ, ਉਹਦੀ ਟਿੱਕਟੋਕ 'ਤੇ ਤੇਰੇ ਕਾਫੀ ਫੋਲੋਅਰ ਰਹੇ ਆ ਉਹ ਟਾਈਮ 'ਚ, ਹੈ ਨਾ, ਬਾਅਦ 'ਚੋਂ ਤਾਂ ਟਿੱਕਟੋਕ ਬੈਨ ਹੋ ਗਈ, ਅਤੇ ਉਹਦੇ ਬਾਰੇ ਸਾਨੂੰ ਮਾੜਾ ਜਿਹਾ ਬਾਈ ਦਿਓ ਜਾਣਕਾਰੀ ਵੀ, ਕਿੰਨੇ ਕੁ ਉਹਦੇ 'ਤੇ ਕਿੰਨੇ ਫੋਲੋਅਰ ਹੋ ਗਏ ਸੀ? ਉਹ 'ਤੇ ਬਾਈ ਆਪਣੇ 4 ਲੱਖ ਤੋਂ 4 ਲੱਖ ਦੇ ਕਰੀਬ ਫੋਲੋਅਰ ਹੋ ਗਏ ਸੀਗੇ। ਅੱਛਾ ਬਾਈ, ਅਤੇ ਆਪਾਂ 2019 'ਚ ਪਹਿਲੀ ਵੀਡੀਓ ਪਾਈ ਸੀਗੀ, ਅਤੇ ਉਦੋਂ ਤੋਂ ਬਸ ਪਹਿਲੀ ਵੀਡੀਓ ਐਂ ਪਾਤੀ ਘੋੜੀ ਦੀ, ਉਹ ਵਾਹਵਾ ਚੱਲ ਗਈ। ਅੱਛਾ ਬਾਈ, ਅਤੇ ਫਿਰ ਹੌਲੀ ਹੌਲੀ ਪਾਉਣ ਲੱਗ ਗਈ ਵੀਡੀਓ, ਅਤੇ ਉਹ ਲੱਗਿਆ ਵੀ ਹਾਂ ਲੋਕ ਘੋੜੀਆਂ ਨੂੰ ਬਹੁਤ ਪਿਆਰ ਕਰਦੇ, ਬਹੁਤ ਪਿਆਰ ਕਰਦੇ, ਚਾਹੁੰਦੇ ਆ, ਚਾਹੁੰਦੇ ਆ ਇਹ ਚੀਜ਼, ਅਤੇ ਜਾਨਵਰ ਨੂੰ ਅਗਲਾ ਮੱਲੋ ਮੱਲੀ ਲਾਈਕ ਕਰਦਾ, ਤੇ ਉਦੋਂ ਤੋਂ ਬਸ ਹੌਲੀ ਹੌਲੀ ਵੀਡੀਓ ਪਾਉਂਦੇ ਗਏ ਜੀ, ਤੇ ਲੋਕਾਂ ਦਾ ਬਹੁਤ ਪਿਆਰ ਮਿਲਿਆ, ਤੇ ਕਾਫੀ ਉਹ ਤੇ ਵਧੀਆ ਉਹ। ਅੱਛਾ ਬਾਈ, ਹਾਂਜੀ, ਵਧੀਆ ਲੋਕ ਬੰਦੇ ਜੁੜੇ ਹੋਏ ਨਾ, ਤੇ ਬਾਕੀ ਘੋੜੀ ਦਾ ਸਭ ਤੋਂ ਵੱਡਾ ਰੋਲ ਹੈ ਇਹਦੇ ਜੀ। ਅੱਛਾ ਬਾਈ, ਤੇ ਉਹ ਟਿੱਕਟੋਕ ਵੇਲੇ ਬਾਈ ਉਦੋਂ ਕਿਸੇ ਨੇ ਸੁਜੈਸ਼ਨ ਨਹੀਂ ਕੀਤਾ ਵੀ ਤੂੰ ਇੱਧਰ ਇੰਸਟਾਗ੍ਰਾਮ 'ਤੇ ਵੀ ਯੂਟਿਊਬ 'ਤੇ ਵੀ ਆ, ਕਿਉਂਕਿ ਜੇ ਬਾਈ ਉਹਦੇ 'ਤੇ 3-4 ਲੱਖ ਫੋਲੋਅਰ ਸੀ ਹੈ ਨਾ, ਇੱਧਰ ਵੀ ਕਾਫੀ ਗਰੋਥ ਹੋ ਸਕਦੀ ਸੀ? ਨਹੀਂ, ਬਸ ਉਦੋਂ ਬਾਈ ਸੋਚੀ ਨਹੀਂ, ਉਦੋਂ ਆਪਾਂ ਸ਼ੌਂਕ ਨਹੀਂ ਪਾਉਂਦੇ ਸੀ, ਆਪਾਂ ਕੋਈ ਬਿਜ਼ਨਸ ਤੌਰ 'ਤੇ ਆਪਾਂ ਨੂੰ ਇਹ ਤਾਂ ਹੈ ਨਹੀਂ ਸੀਗਾ, ਬਸ ਐਂ ਸੀ ਵੀ ਲੋਕ ਦੇਖਣ, ਸ਼ੌਂਕ ਵਧੇ, ਤੇ ਮੋਹ ਪ੍ਰੇਮ ਵਧੇ ਲੋਕਾਂ ਨਾਲ, ਆਪਾਂ ਨੂੰ ਤੇ ਬੰਦੇ ਜੁੜੇ ਬਹੁਤ ਨੇ, ਬਾਹਰੋਂ ਬੰਦਿਆਂ ਨਾਲ ਬਹੁਤ ਫੋਨ ਆਉਂਦੇ ਆ, ਤੇ ਬਹੁਤ ਬੰਦੇ ਆਪਾਂ ਨੂੰ। ਕਿਉਂਕਿ ਬਾਈ 2019 ਦੀ ਗੱਲ ਕਰੀਏ ਤਾਂ ਉਦੋਂ ਇਹ ਘੋੜੀਆਂ ਵਗੈਰਾ ਦਾ ਜਿਹੜਾ ਵੀਡੀਓ ਵਗੈਰਾ ਜਿਵੇਂ ਅੱਜ ਕੱਲ੍ਹ ਚੱਲ ਰਿਹਾ ਹੈ ਨਾ, ਤਾਂ ਉਹ ਬਹੁਤ ਘੱਟ ਸੀ, ਤਾਂ ਹੁਣੇ 2021-22 ਜਿਹਦਾ ਹੀ ਚੱਲਿਆ। ਹਾਂਜੀ ਹਾਂਜੀ, ਜੇ ਦੇਖੀ ਤਾਂ ਪਹਿਲਾਂ ਸਟਾਰਟਿੰਗ 'ਚ ਫਿਰ ਉਹ ਸ਼ੁਰੂਆਤ ਇੱਕ ਤਰ੍ਹਾਂ ਦੀ ਤੁਹਾਡੇ ਤੋਂ ਹੀ ਹੋਈ ਆ ਉਹ ਚੀਜ਼ ਦੀ। ਚਲੋ ਥੱਕੀ ਗਏ ਬੰਦੇ ਬਹੁਤ, ਜਿਨ੍ਹਾਂ ਨੇ ਬਹੁਤ ਘੋੜੀਆਂ, ਪਰ ਆਪਣੇ ਪੰਜਾਬ ਦਾ ਤਾਂ ਬਾਈ ਆਪਾਂ ਕਹਿ ਸਕਦੇ ਹਾਂ। ਅਤੇ ਲਾਲੀ ਬਾਈ ਜਿਹੜੀ ਉਹ ਦੂਜੀ ਸਾਈਡ ਇੱਕ ਘੋੜੀ ਆਪਣੇ ਕੋਲ ਖੜੀ ਆ, ਉਹਦਾ ਪਹਿਲਾਂ ਤਾਂ ਨਾਂ ਦੱਸੋ ਕੀ ਆ? ਉਹਦਾ ਨਾਂ ਬਾਈ ਰੂਬੀ, ਤੇ ਉਹ ਇਸੇ ਘੋੜੀ ਦੀ ਭੈਣ ਹੈਗੀ ਵਾਲੇ ਪਾਸੇ। ਅੱਛਾ ਬਾਈ, ਇਸੇ ਘੋੜੀ ਦੀ ਭੈਣ ਆ ਉਹ, ਤੇ ਉਹ ਆਪਾਂ ਹੁਣੇ ਲਈ ਆ, ਦੋ ਕੁ ਮੰਥ ਹੀ ਹੋਏ ਆ, 2 ਮਹੀਨੇ ਹੋਏ ਆ। ਤੇ ਉਹ ਕਿੰਨੇ ਟਾਈਮ ਦੀ ਹੋ ਗਈ ਲਾਲੀ? ਉਹ ਬਾਈ 3 ਸਾਲ ਦੀ ਆ। ਤੇ ਉਹਦੀ ਹਾਈਟ ਵਗੈਰਾ ਕਿੰਨੀ ਕਰ ਗਈ? ਉਹਦੀ 61 ਇੰਚ ਹੱਥ ਕਰਦਾ। ਤੇ ਗੱਬਣ ਦਾ ਬਾਈ ਇਹ ਬਿਜਲੀ ਇੱਕ ਹੈ ਕਿ ਬਿਜਲੀ ਹੁਣ ਖਾਲੀ ਆ ਬਾਈ? ਅੱਛਾ ਬਾਈ, ਤੇ ਇੱਕ ਵਾਰੀ ਇਹ ਰਹੀ ਨਹੀਂ ਸੀਗੀ, ਤੇ ਹੁਣ ਦੁਬਾਰੇ ਇਹਨੂੰ ਕਰੋਸਿੰਗ ਕਰਾਵਾਂਗੇ, ਹੁਣ ਦੁਬਾਰੇ ਕਰਾਉਂਗੇ ਕਰੋਸਿੰਗ। ਅਤੇ ਉੱਧਰਲੀ ਬਾਈ ਉਹਦਾ ਵੀ ਟਾਈਮ ਆਈ, ਉਹ 4 ਮਹੀਨੇ ਦੀ ਗੱਬਣ, 4 ਮਹੀਨੇ ਦੀ ਗੱਬਣ ਹੋ ਗਈ ਹੈ, ਫਿਰ ਤਾਂ ਉਹਦੀ ਵੀ ਐਕਸਾਈਟਮੈਂਟ ਹੋ ਗਈ ਵੀ ਜਲਦੀ ਉਹ ਸ਼ਮਸ਼ੇਰ ਘੋੜੇ ਤੋਂ ਗੱਬਣਾ ਵੀ ਦਲ ਸ਼ਿੰਗਾਰ ਦਾ ਬੱਚਾ ਆਪਣੇ ਬਾਈ ਮੰਗੇ ਕੋਲ ਘੋੜਾ ਉਹ। ਅੱਛਾ ਬਾਈ, ਘੋੜਾ ਹਾਂ, ਉਹ ਤੋਂ ਗੱਬਣਾ ਉਹ। ਅਤੇ ਇਹ ਬਿਜਲੀ ਅਤੇ ਲਾਲੀ ਬਾਈ ਹੋਰ ਕੀ ਜਿਹੜੇ ਕਰਤੱਵ ਕਰ ਲੈਂਦਾ? ਬਸ ਵੀ ਜ਼ਿਆਦਾ ਰਾਈਡਿੰਗ ਕਰਦੇ ਹਾਂ, ਅਤੇ ਜਾਂ ਬਸ ਮੋਹ ਪ੍ਰੇਮ ਦੀ ਵੀਡੀਓ ਆਪਣੇ ਜੋ ਤੁਰੀ ਜਾਂਦੇ ਰਹਿੰਦੇ ਆ, ਨਾਲ ਤੁਰੀ ਜਾਂਦੀ ਰਹਿੰਦੀ ਹੈ, ਨਾਲ ਤੁਰੀ ਜਾਂਦੀ ਹੈ ਨਾ, ਵਿੱਚ ਵਿੱਚ ਉਹ ਆਪਾਂ ਸ਼ੋਟ ਵੀ ਕੱਢਿਆ ਇੱਕ। ਹਾਂਜੀ, ਰੱਸਾ ਫੜਨ ਦੀ ਲੋੜ ਨਹੀਂ ਹੈਗੀ, ਰੱਸਾ ਫੜਨ ਦੀ ਲੋੜ ਨਹੀਂ, ਬਸ ਮੋਹ ਪ੍ਰੇਮ ਹੈ। ਖੂਨ ਦੀ ਲਾਲੀ ਬਹੁਤ ਗਰਮ ਆ ਨਾ, ਹੱਥ 'ਚੋਂ ਛੁੱਟ ਗਈ, ਅਤੇ ਦੇਖ ਕਿੰਨੇ ਨੇ ਕਦਾੜੇ ਮਾਰੇ ਹੈ ਨਾ, ਕਿੰਨੀਆਂ ਲੱਤਾਂ ਛੜੱਪੇ ਮਾਰਦੀ ਸੀ ਵੀ ਹੁਣ ਨਹੀਂ ਹੱਥ ਆਉਂਦੀ ਮੈਂ। ਇਹਦੀ ਜਿਹੜੀ ਮਾਂ ਹੈ ਬਾਈ, ਉਹਦਾ ਬਲੱਡ ਬਹੁਤ ਗਰਮ ਸੀ। ਅੱਛਾ ਬਾਈ, ਇਹਦੀ ਮਾਂ ਇੱਦੋਂ ਵੀ ਗਰਮ ਆ, ਅਤੇ ਉਹ ਬਲੱਡ ਦੇ ਤੈਨੂੰ ਪਤਾ ਇੱਕ ਜਿਵੇਂ ਆਪਾਂ ਕਹਿ ਦਿੰਦੇ ਹਾਂ ਘੋੜੇ ਦੇ ਬੱਚੇ ਪਟਾ ਹੈਗਾ, ਅਤੇ ਅਗਲੇ ਉਹਦੇ ਬੱਚੇ ਦੇ ਫੁੱਲ ਤਾਂ ਆਉਂਦੀ ਹੈਗਾ, ਮਾੜਾ ਮੋਟਾ ਫਰਕ ਤਾਂ ਮਾਂ ਨਿਸ਼ਾਨੀ ਤਾਂ ਆਉਂਦੀ ਹੈ, ਨਿਸ਼ਾਨੀ ਤਾਂ ਆਉਂਦੀ ਆ। ਅਤੇ ਲਾਲੀ ਬਾਪੂ ਜੀ ਹੋਰੀ ਵੀ ਆ ਗਏ ਹੈ ਨਾ ਵੀਡੀਓ 'ਚ, ਚਲੋ ਆਪਾਂ ਨੂੰ ਕੱਟ ਪਾਉਣਾ ਪੈ ਗਿਆ, ਮਹਾਂ ਚੱਲ ਬਾਪੂ ਹੋਰਾਂ ਨੂੰ ਵੀ ਬਿਠਾਉਣੇ ਨਾਲ। ਅਤੇ ਜਿਵੇਂ ਆਪਾਂ ਪਿੱਛੇ ਤੂੰ ਦੱਸ ਕੇ ਹਟਿਆ ਵੀ ਮੇਰੇ ਪਿੰਡ 'ਚ ਵੀ ਕਿਸੇ ਕੋਲ ਘੋੜੀ ਨਹੀਂ ਸੀ, ਅਤੇ ਜਦੋਂ ਫਿਰ ਤੂੰ ਘਰੇ ਕਿਹਾ ਵੀ ਮੈਂ ਵੀ ਘੋੜੀ ਲੈਣੀ ਆ,
ਘਰਦਿਆਂ ਨੇ ਬਈ ਨੋਕਾ ਟੋਕੀ ਨਹੀਂ ਕੀਤੀ? ਮੈਂ ਘਰੇ ਤਾਂ ਕਹਿੰਦੇ ਸੀ, ਪਰ ਆਪਾਂ ਨੂੰ ਬਾਪੂ ਜੀ ਦਾ ਬਹੁਤ ਸਹਿਯੋਗ ਸੀਗਾ। ਅੱਛਾ, ਤੇ ਇਹਨਾਂ ਨੇ ਕਿਹਾ ਵੀ ਲੈਣੀ ਹੈ ਵੀ ਲੈ ਕੇ ਦੇਣੀ ਹੈ ਬੱਚੇ, ਤਾਂ ਕਿਉਂ ਨਹੀਂ? ਇਹਨਾਂ ਨੂੰ ਹੈ ਪਤਾ ਸੀ ਕੋਈ ਪੁਰਾਣੇ ਰੱਖਦੇ ਰਹੇ ਸੀ, ਹਾਂ ਹਾਂ ਬਾਈ, ਵੀ ਜੇ ਘੋੜੀ ਰੱਖੂਗਾ ਤਾਂ ਗਲਤ ਕੰਮਾਂ ਕਰੀ ਨਹੀਂ ਜਾਊਗਾ। ਬਾਕੀ ਬਾਈ ਗੱਲ ਇਹ ਊਂ ਵੀ ਕੋਈ ਪਰਿਵਾਰ ਆ ਜਿਹੜਾ ਦਾਦੇ ਪੋਤੇ ਦਾ ਰਿਲੇਸ਼ਨ ਆ ਨਾ, ਤਾਂ ਪੋਤਾ ਕੁਛ ਹੀ ਕਵੇ ਦਾਦੇ ਨੇ ਉਹ ਚੀਜ਼ ਆਪਦੇ ਪੁੱਤ ਨੂੰ ਕੁਛ ਹੀ ਕਰੇ ਦਵਾਈ ਦੇਣੀ ਹੁੰਦੀ ਹੈ ਨਾ। ਅਤੇ ਪਹਿਲਾਂ ਤਾਂ ਬਾਪੂ ਜੀ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਵੀ। ਅੱਛਾ ਜੀ, ਅਤੇ ਤੁਹਾਨੂੰ ਬਾਪੂ ਜੀ ਥੋੜ੍ਹਾ ਜਿਹਾ ਉੱਚੀ ਬੋਲਿਓ, ਤੁਹਾਨੂੰ ਬਾਪੂ ਜੀ ਪਹਿਲਾਂ ਸੀਗਾ ਜੀ ਸ਼ੌਂਕ? ਸ਼ੌਂਕ ਹੈਗਾ ਤੇ ਜੀ, ਮੈਂ ਉੱਠ ਵੀ ਰੱਖੇ ਨੇ ਪਹਿਲਾਂ। ਅੱਛਾ ਜੀ, ਉੱਠ ਵੀ ਰੱਖਿਆ ਨੇ? ਉੱਠ ਵੀ ਰੱਖੇ ਨੇ, ਹਲ ਵੀ ਵਾਹਿਆ ਮੈਂ 20 ਸਾਲ। ਅੱਛਾ ਜੀ, ਹਲ ਵੀ ਵਾਹਿਆ 20 ਸਾਲ ਤੋਂ ਬਾਅਦ ਫਿਰ ਟਰੈਕਟ ਲਿਆ, ਫਿਰ ਉਦੋਂ ਬਾਅਦ ਹਜੇ ਵੀ ਮੈਂ ਟਰੈਕਟ ਚਲਾਉਣਾ। ਬਲਦਾਂ ਨਾਲ ਬਾਬਾ ਜੀ ਹਲ ਵਾਹੁੰਦੇ ਹੈ? ਬਲਦਾਂ ਨਾਲ ਮੈਂ 3-3 ਕਿੱਲੇ ਰੋਜ਼ ਦੇ ਵਾਹੁੰਦਾ ਵਾ। ਅੱਛਾ ਜੀ, ਹਾਂ ਬਲਦ ਵੀ ਇਹੀ ਤੇ ਜਦੋਂ ਛੱਡ ਤੇ ਭੱਜ ਕੇ ਆਉਣਾ ਪਿੰਡ ਉੱਥੋਂ ਦੀ। ਅੱਛਾ ਜੀ, ਬਹੁਤ ਟੋਪ ਦੇ ਲੋਕ ਜਿਵੇਂ ਘੋੜੀ ਨੂੰ ਦੇਖਣ ਆਉਂਦੇ, ਦੇਖਣ ਆਉਂਦੇ ਵੀ ਬਲਦ ਨੇ, ਬਲਦ ਵੀ ਬਾਬਾ ਜੀ ਸ਼ੌਂਕ ਨਾਲ ਰੱਖੇ। ਤੇ ਬਾਬਾ ਜੀ ਪੁਰਾਣੇ ਸਮੇਂ 'ਚ ਬਲਦਾਂ ਦੀ ਵੀ ਮੰਡੀ ਵਗੈਰਾ ਲੱਗਦੀ ਹੁੰਦੀ ਸੀ ਹੈ ਨਾ? 40 ਕਿੱਲੇ ਜ਼ਮੀਨ ਦੇ ਇੱਕ ਜੋਗ ਨਾਲ ਵਾਹੁੰਦਾ ਮੈਂ 40। ਅੱਛਾ ਜੀ, 3 ਕਿੱਲੇ ਬਾਬਾ ਜੀ, ਕਿਉਂਕਿ ਸਿੰਗਲ ਹਲ ਹੁੰਦਾ ਸੀ ਜੀ। ਅੱਜ ਕੱਲ੍ਹ ਦਾ ਹਲ ਵੀ ਟਰੈਕਟਰਾਂ ਮਗਰ 15-15, 18-18 ਹਲ ਆ ਗਏ ਹੈ ਨਾ। ਦਾਦੀ ਹੈ ਮੁੰਡੇ ਦੀ, ਹਾਂਜੀ, 4 ਵਜੇ ਨੂੰ ਰੋਟੀ ਹੁੰਦੀ ਸਾਡੀ ਖੇਤ। ਅੱਛਾ ਜੀ, ਹਾਂ, ਤੇ ਮਤਲਬ ਹਲ ਤੇ ਧਿਆਨ ਹੁੰਦਾ, ਮੇਰੇ ਵੱਡਾ ਭਾਈ ਤੀ ਉਹ ਦੂਜਾ ਕੰਮ ਕਰਦਾ ਹੁੰਦਾ। ਅੱਛਾ ਬਾਬਾ ਜੀ, ਹਾਂ ਜੀ, ਬਲਦ ਵਗੈਰਾ ਵੀ ਸ਼ੁਰੂ ਤੋਂ ਰੱਖਣ ਦਾ ਸ਼ੌਂਕ ਸੀ? ਹਾਂ ਜੀ, ਸਾਡੇ ਹਲ ਤਾਂ ਪੁਰਾਣੇ ਹੈ ਜੀ, ਬਹੁਤ ਪੁਰਾਣੇ ਹੈ ਜੀ, ਆ ਦੇਖਾ ਪੈਟ। ਅੱਛਾ ਜੀ, ਹਲ ਉਹ ਜਿਹੜਾ ਉਹ ਟੰਗਿਆ ਪਿਆ ਜੀ, ਪੁਰਾਣਾ ਹਲ। ਹਾਂ ਜੀ, ਤੇ ਬਾਬਾ ਜੀ ਅਜੇ ਵੀ ਸ਼ੌਂਕ ਹੈ ਵੀ ਜੇ ਮੈਂ ਵਾਹ ਸਕਦਾ 1-2 ਸਾਲ ਹਲ, ਵੀ ਜੇ ਚੰਗੇ ਬਲਦ ਮਿਲ ਜਾਣ ਜੀ। ਹੈ ਆ ਬੱਚਾ ਹੁਣ ਅਸੀਂ ਤਿਆਹੀ ਤਿਆਰ ਕਰਨੇ ਹੁਣ, ਬੇ ਫਿਰ ਬਾਪੂ ਜੀ ਦਾ ਸ਼ੌਂਕ ਕਰਕੇ ਤੁਸੀਂ ਬੱਚਾ ਲਿਆਂਦਾ ਹੈ ਨਾ? ਆਹੀ ਲਿਆ ਹੀ ਤਿਆਰ ਕਰਾਂਗੇ ਹੁਣ, ਜੇ ਇੱਕ ਬੱਚਾ ਖੇਤ ਖੜਾ ਆਪਣੇ ਦੋਨੋਂ ਵੇ ਤਿਆਰ ਕਰਕੇ। ਤੇ ਲਾਲੀ ਬਾਬਾ ਜੀ ਫਿਰ ਇਹ ਬੱਚਾ ਕਿੱਥੋਂ ਲਿਆਂਦਾ ਜੀ? ਇਹ ਆਪਾਂ ਉੱਥੋਂ ਲਏ ਤੇ ਹਨਾ, ਬ੍ਰਿਟੇਨ ਤੋਂ। ਬਾਪੂ ਜੀ ਫਿਰ ਮੰਨ ਕੇ ਚੱਲੋ ਤੁਸੀਂ ਜਿਵੇਂ ਕਹਿੰਦੇ ਹੋ ਵੀ 20 ਸਾਲ ਪਹਿਲਾਂ ਟਰੈਕਟਰ ਲਿਆ ਹਨਾ, ਫਿਰ 2000 ਤੱਕ ਬਲਦਾਂ ਤੇ ਹਲ ਵਾਹੁੰਦੇ ਰਹੇ, 30 ਸਾਲ ਪੁਰਾਣੇ ਸਮੇਂ 'ਚ ਤਾਂ ਖੇਤੀ ਅੱਜ ਦੇ ਨਾਲੋਂ ਘੱਟੋ ਘੱਟ 100% ਜ਼ਿਆਦਾ ਔਖੀ ਸੀ ਮੰਨੀ ਜਾਂਦੀ ਹੈ ਨਾ। ਅੱਜ ਕੱਲ੍ਹ ਤਾਂ ਕੰਮ ਹੀ ਨਹੀਂ ਕਰਨਾ ਕੋਈ, ਆਪਣੀ ਸਬਜ਼ੀ ਵਾਸਤੇ ਛੋਲੇ ਕੱਢਦਾ ਸੀ, 400 ਮਣ ਛੋਲੇ ਮੈਂ ਤੇ ਮੇਰਾ ਵੱਡਾ ਭਰਾ ਤੇ ਉੱਠ ਕੇ ਹੱਥਾਂ ਨਾਲ ਹੀ ਕੱਢਦੇ ਤੇ। ਤੇ ਇੱਕ ਬਾਬਾ ਜੀ ਮੈਂ ਹੋਰ ਅਖਾਣ ਸੁਣੀ ਹੈ, ਕਿਉਂਕਿ ਸਾਡੇ ਵੀ ਬਲਦਾਂ ਨਾਲ ਹੀ ਵਾਹੁੰਦੇ ਰਹੇ ਆ, ਪਹਿਲਾਂ ਮੇਰਾ ਤਾਇਆ ਬਹੁਤ ਬਲਦ ਵਾਹੇ ਆ ਜੀ, ਉਹਨੇ ਵੀ ਹੈ ਨਾ ਬਲਦਾਂ ਨਾਲ ਹਲ ਵਾਹਿਆ। ਅਤੇ ਕਹਿੰਦੇ ਇਹੋ ਜਿਹਾ ਸੁਭਾਅ ਹੁੰਦਾ ਸੀ ਬਲਦ ਨਾਲ ਜਿਹੜੇ ਹਲ ਵਾਹੁੰਦੇ ਸੀ, ਹੱਥ ਨੇ ਜੇ ਛੋਲੇ ਵਗੈਰਾ ਨਾ ਉਹ ਮਿਲਦੇ ਤੇ ਲੜ ਪੈਂਦੇ ਸੀ ਆ ਕੇ ਵੀ ਮੇਰੇ ਮੈਨੂੰ ਚਾਹੇ ਰੋਟੀ ਨਾ ਦਿਓ ਬਲਦਾਂ ਨੂੰ ਮਿਲਣ ਜਾਈ। ਹਾਂਜੀ, ਤੇ ਖੁਰਾਕ ਵਗੈਰਾ ਬਾਬਾ ਜੀ ਫਿਰ ਕਿੰਨੀ ਕੀ ਕੁਛ ਖਾਂਦੇ ਸੀ ਬਲਦ? ਭਰ ਕੇ ਜਾਣਾ ਇੱਕ ਬਲਦਾਂ ਨੂੰ, ਮਤਲਬ ਛੋਲਿਆਂ ਦਾ ਜਾਂ ਗਮਾਰੇ ਦਾ ਉਹ ਚੱਕ ਕੇ ਪੂਰਾ। ਅੱਛਾ ਜੀ, ਤੇ ਰਿੜਕਣਾ ਦੁੱਧ ਵਾਲਾ ਕਈ ਵਾਰੀ ਜਮਾਤਾਂ ਦੀ ਇਹਦੀ ਦਾਦੀ ਚੱਕ ਕੇ ਉਹ ਵੀ ਉਲਟਾ ਦਿੰਦਾ। ਅੱਛਾ ਜੀ, ਬਲਦਾਂ ਨੂੰ ਪੀ ਲੈਣ ਦੇ, ਬਲਦਾਂ ਨੂੰ ਪੀ ਲੈਣ ਤੋਂ ਕੰਮ ਲੈਣਾ, ਕਿਉਂਕਿ ਹਾਂ ਜਿਵੇਂ ਅੱਜ ਕੱਲ੍ਹ ਮੁੰਡੇ ਬਾਬਾ ਜੀ ਟਰੈਕਟਰਾਂ ਨੂੰ ਸਾਂਭਦੇ, ਉਹ ਟਰੈਕਟਰਾਂ ਦਾ ਕੰਮ ਕਰਦੇ ਸੀ ਹਨਾ। ਟਰੈਕਟਰ ਜੀ ਮਤਲਬ ਕੁਛ ਚੀਜ਼ ਹੋਰ ਹੈ ਜਿਹੜਾ ਪਸ਼ੂ ਸਾਹਮਣੇ ਨਾ, ਇਹਦੀ ਤੇ ਜਾਨ ਬਹੁਤ ਉਹ ਰੱਖਣੀ ਪੈਂਦੀ ਆਪਾਂ ਨੂੰ, ਧਿਆਨ ਨਾਲ ਉਹ ਹੁੰਦਾ ਇਹ ਸਾਹ ਵਾਲੀ ਚੀਜ਼ ਹੁੰਦੀ ਹੈ ਜਿਹਨਾਂ ਸਾਹਾਂ ਵਾਲੀ ਚੀਜ਼ ਆ ਗਈ ਬਾਬਾ ਜੀ ਜਾਣਾ ਲੈਣੇ ਨੇ, ਟ੍ਰੈਡ ਕੁਛ ਹੋਰ ਚੀਜ਼ ਹੈ, ਇਹ ਕੁਛ ਹੋਰ ਹੈ। ਬਾਕੀ ਬਾਬਾ ਜੀ ਜਾਨਵਰ ਤਾਂ ਕੋਈ ਆ ਨਾ ਰੁਕੀ ਆ, ਹਾਂਜੀ ਹਾਂ ਔਖਾ ਹੋਊਗਾ। ਤੇ ਬਾਕੀ ਬਾਬਾ ਜੀ ਜਾਨਵਰ ਨਾਲ ਤਾਂ ਉਹ ਵੀ ਮੋਹ ਪ੍ਰੇਮ ਬਣ ਜਾਂਦਾ, ਸ਼ੌਂਕ ਸਾਨੂੰ ਜੀ ਸਭ ਕਾ ਇੱਥੇ ਤਾਂ ਬੱਕਰੀਆਂ ਬੁੱਕਰੀਆਂ ਵੀ ਰੱਖੀਆਂ ਨੇ ਅਸੀਂ। ਅੱਛਾ ਜੀ, ਤੇ ਲਾਲੀ ਬਾਈ ਮੇਲੇ ਵਗੈਰਾ 'ਚ ਫਿਰ ਲੈ ਕੇ ਜਾਂਦਾ ਘੋੜੀ? ਹਾਂਜੀ ਜੀ, ਆਪਾਂ ਤਲਵੰਡੀ ਮੇਲਾ ਹੋਇਆ ਸੀ ਜਿਹੜਾ ਪਿੱਛੇ, ਹਾਂ, ਤੇ ਇੱਥੇ ਲੈ ਗਏ ਸੀ। ਅੱਛਾ ਬਾਈ, ਇੱਥੇ ਕਾਫੀ ਆਪਣੇ ਮਿੱਤਰ ਪਿਆਰੇ ਕਿਹਾ ਸੀਗਾ ਵੀ ਘੋੜੀ ਲੈ ਕੇ ਆਇਓ ਜ਼ਰੂਰ, ਤਾਂ ਆਪਾਂ ਲੈ ਕੇ ਗਏ ਬਾਈ, ਅਤੇ ਉੱਥੇ ਬਹੁਤ ਜਾਣੇ ਉੱਥੇ ਪ੍ਰੇਮ ਮਿਲੇ ਵਧੀਆ, ਲੋਕਾਂ ਨੇ ਪਿਆਰ ਦਿੱਤਾ। ਉਹ ਗੱਲ ਕਰੀਏ ਤਾਂ ਆਪਣਾ ਵੀ ਮੇਲ ਅਕਸਰ ਮੇਲੇ 'ਚ ਹੀ ਹੋਇਆ ਹੈ ਨਾ। ਅਤੇ ਲਾਲੀ ਚਾਲ ਵਗੈਰਾ ਫਿਰ ਇਹਦੀ ਕੱਢੀ ਹੋਈ ਆ? ਹਾਂ, ਚਾਲ ਕੱਢੀ ਹੋਈ ਆ ਬਾਈ, ਰੇਵੀਆ ਵਗੈਰਾ ਜਿਵੇਂ ਹੁੰਦੀ ਆ, ਰੇਵੀਆ ਵੀ ਦਰਦੀ ਆ, ਸਪੱਟਾ ਵੀ ਦਰਦੀ ਆ। ਅੱਛਾ ਬਾਈ, ਉੱਥੇ ਮੱਪਣ ਤਲਵੰਡੀ ਸਪੱਟੇ 'ਚ ਪਾਉਣੀ ਸੀ, ਅਤੇ ਬਾ ਕੁਛ
ਪ੍ਰੋਬਲਮ ਹੋ ਗਈ ਮਜਬੂਰੀ ਕਰਕੇ ਕਿਉਂਕਿ ਤੂੰ 31 ਨੂੰ ਆ ਗਿਆ ਸੀ ਉੱਥੋਂ ਹਨਾ 31 ਨੂੰ ਆ ਗਿਆ ਸੀ ਤੇ ਲਾਲੀ ਜਿਵੇਂ ਪਿੰਡ 'ਚ ਹੈ ਨਹੀਂ ਕੋਈ ਤੇਰੇ ਜੇ ਆਪਾਂ ਪਹਿਲਾਂ ਵੀ ਦੋ ਵਾਰ ਗਏ ਇਹ ਗੱਲ ਕਰਾ ਦੇ ਤੇ ਤੈਨੂੰ ਦੇਖ ਕੇ ਕਿੰਨੇ ਕੁ ਮੁੰਡਿਆਂ ਨੇ ਲਈਆਂ ਘੋੜੀਆਂ ਬਈ ਮੁੰਡਿਆਂ ਨੇ ਤਾਂ ਕਾਫੀ ਜਾਣੇ ਦੇ ਫੋਨ ਆਉਂਦੇ ਆ ਬਈ ਅਸੀਂ ਤੁਹਾਡੀ ਵੀਡੀਓ ਦੇਖ ਕੇ ਜਿਵੇਂ ਕਹਿੰਦੇ ਪਿਆਰ ਕਰਦੇ ਆ ਬਈ ਤੁਹਾਨੂੰ ਦੇਖ ਕੇ ਅਸੀਂ ਘੋੜੀ ਲਈ ਅੱਛਾ ਬਈ ਤੇ ਹਾਂ ਆਪਦੇ ਹੱਥੀਂ ਵੀ ਕਈ ਬੰਦਿਆਂ ਨੂੰ ਦਵਾਈਆਂ ਨੇ ਆਪਾਂ ਘੋੜੀਆਂ ਤੇ ਜਿਹੜੇ ਆਪਣੇ ਏਰੀਆ 'ਚ ਕਾਫੀ ਘੋੜੀਆਂ ਨੇ ਹਰੇਕ ਪਿੰਡ ਇੱਕ ਇੱਕ ਤਾਂ ਕਰਤੀ ਘੋੜੀ ਆਪਾਂ ਹਰੇਕ ਪਿੰਡ ਜਿਹੜੇ ਆਪਣੇ ਏਰੀਏ ਦੇ ਪਿੰਡ ਨੇ ਜਿਹੜੇ ਇੱਕ ਇੱਕ ਦਵਾਤੀ ਹਰੇਕ ਘਰ ਨੂੰ ਤੇ ਆਪਣੇ ਅੱਗੇ ਰੇਜ ਵੀ ਇਹੀ ਆ ਵੀ ਆਪਣੇ ਏਰੀਆ 'ਚ ਘੋੜੀਆਂ ਵੱਧ ਤੋਂ ਵੱਧ ਕਰਨੀਆਂ ਉਹ ਕਹਿੰਦੇ ਉਹਨਾਂ ਦੁੱਧ ਦੇ ਦੰਦਾਂ ਵੇਲੇ ਦੇ ਬੇਲੀਏ ਜਿਹੜੇ ਉਹਨਾਂ ਨੂੰ ਉਹਨਾਂ ਨੂੰ ਦਵਾਤੀਆਂ ਹੈ ਤੇ ਲਾਲੀ ਬਾਈ ਜਿਵੇਂ ਤੂੰ ਦੱਸਿਆ ਵੀ ਛਪੱਟਾ ਵਗੈਰਾ 'ਚ ਪਾਉਣੇ ਹੋ ਤਾਂ ਫਿਰ ਇਹਦੇ 'ਤੇ ਰਾਈਡਿੰਗ ਵਗੈਰਾ ਕਿੰਨੀ ਕਰ ਲੈਂਦੇ ਹੋ ਰਾਈਡਿੰਗ ਬਾਈ ਹੁਣ ਤਾਂ ਘਟਾ ਰੱਖੀ ਆ ਪਰ ਸਰਦੀਆਂ 'ਚ ਹੁਣ ਤਾਂ ਗਰਮੀ ਵੀ ਬਹੁਤ ਆ ਗਰਮੀ 'ਚ ਬਾਈ ਜਾਨਵਰ ਨੂੰ ਤੰਗ ਨਹੀਂ ਕਰਨਾ ਤੇ ਸਰਦੀਆਂ ਦੇ ਵਿੱਚ ਕਾਫੀ ਆਪਾਂ 20-25 ਕਿਲੋਮੀਟਰ ਤੱਕ ਜਾ ਆਉਂਦੇ ਸੀ ਘੋੜੀਆਂ 'ਤੇ ਤੇ ਆਪਣੇ ਨਾਲ ਦੇ ਹੋਰ ਯਾਰ ਮਿੱਤਰ ਨੇ ਦੋ ਘੋੜੀਆਂ ਉਹਨਾਂ ਨੇ ਲੈ ਗਏ ਅੱਛਾ ਬਾਈ ਇੱਕ ਆਪਣੇ 3000 ਘੋੜੀਆਂ ਇਕੱਠੀਆਂ ਕਰਕੇ ਐਂ ਜਾ ਆਉਂਦੇ ਸੀ ਪਿੰਡੋਂ ਪਿੰਡੀ ਵਗ ਜਾਂਦੇ ਹਰੇਕ ਦੇ ਕੀੜਾ ਠਾ ਕੇ ਆਉਂਦੇ ਘੋੜੇ ਅੱਛਾ ਬਾਈ ਹਰੇਕ ਦੇ ਮੰਨ ਕੇ ਚੱਲ ਕੁਛ ਤਾਂ ਲੋਕ ਦੇਖ ਕੇ ਲੱਗ ਜਾਂਦੇ ਹਨਾ ਤੇ ਬਾਈ ਥਕਾਵਟ ਜਿਵੇਂ ਤੂੰ ਦੱਸਿਆ 20-25 ਕਿਲੋਮੀਟਰ ਤੇ ਪਰ ਆਪਣੇ ਤਾਂ ਖੈਰ ਸਰੀਰ ਹੌਲੇ ਆ ਭਾਰੀ ਬੰਦੇ ਨੂੰ ਥਕਾਵਟ ਬਹੁਤ ਹੁੰਦੀ ਹੈ ਹਨਾ ਥਕਾਵਟ ਹੋ ਜਾਂਦੀ ਥਕਾਵਟ ਹੋ ਜਾਂਦੀ ਹੈ ਬਾਈ ਤੇ ਪਰ ਇੱਕ ਵਾਰੀ ਮੇਰੇ ਨਾਲ ਵੀ ਹੋਇਆ ਐਵੇਂ ਕਿ ਮੈਂ ਕਾਫੀ ਦੂਰ ਲੈ ਗਿਆ ਘੋੜੀ ਨੂੰ 24-25 ਕਿਲੋਮੀਟਰ ਮੈਂ ਥੱਕ ਗਿਆ ਸੀ ਘੋੜੀ ਦੇ ਆਉਂਦੇ ਹੋਏ ਤੁਰ ਕੇ ਆਇਆ ਫਿਰ ਮੈਂ 24-25 ਕਿਲੋਮੀਟਰ ਅੱਛਾ ਬਾਈ ਇਹ ਜਿੰਮ ਵਾਲਾ ਕੰਮ ਹੀ ਹੋ ਜਾਂਦਾ ਹਨਾ ਵੀ ਲੱਤਾਂ ਬਹੁਤ ਥੱਕ ਜਾਂਦੀਆਂ ਤੇ ਇੱਕ ਗੱਲ ਹੈ ਜਿਹੜਾ ਬੰਦਾ ਘੋੜੀ ਤੇ ਚੜ੍ਹਦਾ ਤੇ ਫਿੱਟ ਰਹਿੰਦਾ ਬੰਦਾ ਫਿੱਟ ਰਹਿੰਦਾ ਬਾਈ ਬੀਪੀ ਵਗੈਰਾ ਸਾਰਾ ਕਰ ਬਿਮਾਰੀਆਂ ਬਹੁਤ ਬਿਮਾਰੀਆਂ ਦੂਰ ਰਹਿੰਦੀਆਂ ਕਹਿੰਦੇ ਹੁੰਦੇ ਆ ਵੀ ਪੁਰਾਣੇ ਲੋਕ ਕਹਿੰਦੇ ਆ ਵੀ ਜਦੋਂ ਘੋੜੇ ਦੇ ਕੰਨਾਂ ਦੇ ਵਿੱਚੋਂ ਹਵਾ ਲੰਘ ਕੇ ਆਉਂਦੀ ਆ ਆਪਣੇ ਸਿੱਧਾ ਸਰੀਰ 'ਚ ਆਉਂਦੀ ਆ ਮਤਲਬ ਸਾਹ 'ਚ ਆਉਂਦੀ ਆ ਘੋੜੇ ਦੇ ਕੰਨਾਂ ਵਿੱਚੋਂ ਲੰਘੀ ਹਵਾ ਤੇ ਬਹੁਤ ਆਪਾਂ ਨੂੰ ਲਾਭਦਾਇਕ ਆ ਬਾਈ ਉਹ ਤੇ ਆਪਾਂ ਜਦੋਂ ਵੀ ਸਵਾਰੀ ਕਰਦੇ ਹਾਂ ਤੇ ਘੋੜੇ ਦੇ ਵਿੱਚ ਟੱਚ ਕਰਕੇ ਲੰਘਦੀ ਹੋਈ ਹਵਾ ਬਹੁਤ ਹੁੰਦੀ ਨੈਚੁਰਲ ਜਿਹੜਾ ਉਹਦਾ ਮਤਲਬ ਆਪਣੇ ਲਈ ਸਿਹਤ ਲਈ ਬਹੁਤ ਚੰਗੀ ਆ ਉਹ ਚੀਜ਼ ਤੇ ਲਾਲੀ ਬਾਈ ਇਹਦੇ ਨਾਲ ਕੋਈ ਯਾਦਗਾਰ ਜੁੜੀ ਹੋਵੇ ਜਦੋਂ ਤੂੰ ਲਈ ਆ ਕੋਈ ਸਟੋਰੀ ਲਈ ਤਾਂ ਬਾਈ ਆਈਆਂ ਬਸ 2-3 ਦਿਨ ਰੋਟੀ ਛੱਡਣੀ ਪਈ ਦੋ ਤਿੰਨ ਦਿਨ ਰੋਟੀ ਛੱਡੀ ਬਾਈ ਹੈ ਤੇ ਨਾਲੇ ਬਾਈ ਬਾਪੂ ਜੀ ਦਾ ਤਾਂ ਸਹਿਯੋਗ ਸੀਗਾ ਫਿਰ ਰੋਟੀ ਬਾਪੂ ਜੀ ਨੇ ਕਿਹਾ ਤੇ ਫਿਰ ਡੈਡੀ ਨੂੰ ਕਿਹਾ ਤੇ ਡੈਡੀ ਜੀ ਥੋੜ੍ਹਾ ਜਿਹਾ ਕਰਦੇ ਸੀ ਤੇ ਉਹਨਾਂ ਨੂੰ ਕਿਹਾ ਤੇ ਉਹਨਾਂ ਨੇ ਫਿਰ ਦਵਾਈ ਹੁਣ ਬਹੁਤ ਪਿਆਰ ਕਰਦੇ ਡੈਡੀ ਵੀ ਵੱਧ ਕਰਦੇ ਆ ਅੱਛਾ ਪਹਿਲਾਂ ਨਹੀਂ ਸੀ ਉਹਨਾਂ ਨੂੰ ਬਹੁਤ ਮੇਰੇ ਤੋਂ ਵੀ ਵੱਧ ਸ਼ੌਂਕ ਆ ਹਾਂ ਉਹ ਜਦੋਂ ਕੋਈ ਰੁੱਸ ਜਾਂਦਾ ਸੀ ਪਹਿਲਾਂ ਵਾਲੇ ਟਾਈਮ ਆ ਜਾਂਦਾ ਉਹ ਜਾ ਕੇ ਖੇਤ ਸੌਂ ਜਾਂਦਾ ਰੋਟੀ ਰੋਟੀ ਖੇਤ ਲੈ ਕੇ ਜਾਂਦੇ ਉਹਦੀ ਉਹਨੂੰ ਪਰ ਜਿੰਨਾ ਚਿਰ ਉਹਨੂੰ ਐਂ ਪੂਰਾ ਉਹ ਮੰਨਦਾ ਨਹੀਂ ਸੀ ਮੰਨਦੇ ਨਹੀਂ ਸੀ ਘਰਦੇ ਉਹ ਫਿਰ ਘਰੇ ਆਉਂਦਾ ਫਿਰ ਰੋਟੀ ਖਾਂਦਾ ਉਹ ਬੰਦਾ ਵੀ ਪੁਰਾਣੇ ਸਮੇਂ 'ਚ ਐਂ ਹੁੰਦਾ ਸੀ ਬਾਬਾ ਜੀ ਹਨਾ ਤੇ ਕਿਉਂਕਿ ਉਹ ਕੰਮ ਹੋ ਗਿਆ ਸੀ ਮੈਂ ਨਹੀਂ ਖਾਂਦਾ ਹੈ ਤੇ ਬਾਕੀ ਹੁਣ ਮੇਰੇ ਡੈਡੀ ਜੀ ਬਹੁਤ ਸਾਂਭਦੇ ਨੇ ਅੱਛਾ ਬਾਈ ਤੇ ਮੈਂ ਜਦੋਂ ਘਰੇ ਨਾ ਹੋਵਾਂ ਤੇ ਬਹੁਤ ਸੇਵਾ ਕਰਦੇ ਆ ਵੱਧ ਜ਼ਿਆਦਾ ਉਹੀ ਸਾਂਭ ਹੁਣ ਉਹਨਾਂ ਦਾ ਵੀ ਫਿਰ ਮੂੰਹ ਪੈ ਗਿਆ ਹਨਾ ਜਾਨਵਰ ਨਾਲ ਬਾਈ ਲਾਲੀ ਤੇ ਇੱਕ ਬਾਈ ਲਾਲੀ ਤੂੰ ਕਹਿੰਦਾ ਸੀ ਜਿਵੇਂ ਵੀ ਜਦੋਂ ਲਿਆਂਦੀ ਆ ਮੈਂ ਲੱਸੀ ਵਗੈਰਾ ਬਹੁਤ ਸੀ ਹਾਂ ਉਦੋਂ ਲੱਸੀ ਥੋੜ੍ਹੀ ਜੀ ਤੇ ਉਦੋਂ ਇਹਦੇ ਪੈਰਾਂ 'ਚ ਵੀ ਥੋੜ੍ਹੇ ਪ੍ਰੋਬਲਮ ਆ ਗਈ ਸੀ ਤੇ ਉਸ ਤੋਂ ਬਾਅਦ ਆਪਾਂ ਟ੍ਰੀਟਮੈਂਟ ਕਰਾਈ ਇਹਦੀ ਤੇ ਠੀਕ ਹੋ ਗਈ ਵਧੀਆ ਹੁਣ ਠੀਕ ਤੇ ਊਂ ਕਦੇ ਮੰਨ ਕੇ ਚੱਲੋ ਜਦੋਂ ਕਈ ਵਾਰੀ ਬਾਈ ਜਦੋਂ ਮੋਹ ਪ੍ਰੇਮ ਹੋਵੇ ਜਾਨਵਰ ਨਾਲ ਲਾਲੀ ਤੇ ਜਾਨਵਰ ਕਈ ਵਾਰੀ ਢਿੱਲਾ ਹੋ ਜੇ ਥੋੜ੍ਹਾ ਬਹੁਤਾ ਵੀ ਨੋਰਮਲੀ ਬੁਖਾਰ ਵੀ ਹੋ ਜਾਏ ਨਾ ਜਿਹੜੇ ਜਾਨਵਰ ਨਾਲ ਆਪਣਾ ਮੋਹ ਪ੍ਰੇਮ ਹੋਵੇ ਤਾਂ ਉਹ ਡਰਨ ਲੱਗ ਜਾਂਦਾ ਦਿਲ ਹਾਂ ਡਰਦਾ ਤੇ ਉਹ ਚੀਜ਼ ਵੀ ਹੋਈ ਆ ਵੀ ਕਦੇ ਹੱਥਾਂ ਪੈਰਾਂ ਦੀ ਪਈ ਹੋਵੇ ਨਹੀਂ ਆਏ ਹਜੇ ਤਾਂ ਵਾਹਿਗੁਰੂ ਦੀ ਕਿਰਪਾ ਹਜੇ ਤੱਕ ਤਾਂ ਹੋਇਆ ਐਵੇਂ ਦਰਦ ਵੀ ਨਹੀਂ ਹੋਇਆ ਘੋੜੀ ਦੇ ਆਪਣੇ ਅੱਛਾ ਬਾਈ ਹਾਂਜੀ ਵਾਹਿਗੁਰੂ ਚੱਲ ਆਈ ਮਿਹਰ ਪਰ ਹੱਥ ਰੱਖੇ ਹਨਾ ਕਿਉਂਕਿ ਜਿੱਥੇ ਬਾਈ ਜਾਨਵਰ ਦਾ ਮੋਹ ਪ੍ਰੇਮ ਹੋਵੇ ਨਾ ਉੱਥੇ ਇਹ ਚੀਜ਼ ਓਬਵੀਅਸਲੀ ਗੱਲ ਆ ਮੇਰੇ ਜ਼ਿਆਦਾ ਹੀ ਲਾਲੀ ਮੈਂ 8ਵੀਂ 9ਵੀਂ ਜੀ 'ਚ ਸੀ ਮੈਂ ਕੁੱਤੀ ਇੱਕ ਦੂਰੀ ਲਿਆਂਦੀ ਸੀ ਬਲਟੇਰ ਤੇ ਉਹ ਤਾਏ ਦੇ ਮੁੰਡੇ ਦੇ ਨਾ ਚੱਕ ਲਈ ਉਹਨੇ ਤੇ ਉਹਦੇ ਇੱਥੇ ਉਹੀ ਉਹਨੇ ਦੰਦੀ ਜੀ ਵੱਡੀ ਪੂਲੀ ਜੀ ਉਹਨੇ ਚਲਾ ਕੇ ਮਾਰੀ ਤੇ ਖਾਲ ਦੇ ਜਿਹੜੀ ਆਪਣੀ ਕੰਧ ਹੁੰਦੀ ਆ ਬਨੇਰੇ ਜੇ ਤੇ ਵੱਜੀ ਤੋਂ ਇਕੱਠੀ ਹੋ ਗਿਆ ਸੀ ਕਿਸਾਂ ਹੀ ਤੇ ਉਦੋਂ ਫਿਰ ਬਹੁਤ ਚੀਕਾਂ ਮਾਰੀਆਂ ਮੈਂ ਰੋਇਆ ਪਰ ਮੈਨੂੰ ਪਤਾ ਮੈਂ ਇਹ ਚੀਜ਼ ਵੀ ਨਿਕਲਿਆ ਤੇ ਲਾਲੀ ਬਾਈ ਇਹ ਆਪਣਾ ਵੱਡਾ ਬ੍ਰਦਰ ਪਹਿਲਾਂ ਤਾਂ ਬਾਈ ਬਹੁਤ ਸਵਾਗਤ ਆਪਾਂ ਐਂਡਿੰਗ ਜਿਹੜੇ ਤੇਰਾ ਸਵਾਗਤ ਕਰਦੇ ਆ ਗੁੱਸਾ ਨਾ ਕਰੀ ਨਾ ਕੋਈ ਚੱਕਰ ਨਹੀਂ ਤੇ ਵੱਡੇ ਭਾਈ ਪਹਿਲਾਂ ਤਾਂ ਆਪਣਾ ਸ਼ੁਭ ਨਾਮ ਦੱਸੋ ਆਪਣੇ ਮਿੱਤਰਾਂ ਨੂੰ ਬਾਈ ਨਾਮ ਮੇਰਾ ਕਮਲਪ੍ਰੀਤ ਤੇ ਤੈਨੂੰ ਬਾਈ ਫਿਰ ਕਿਵੇਂ ਲੱਗੀ ਐਡਿਕਸ਼ਨ ਦੀ ਬਹੁਤ ਜਿਆਦਾ ਵਧੀਆ ਲੱਗਦਾ
ਤੇ ਫਿਰ ਬਈ ਮੰਨ ਕੇ ਚਲੋ ਰਾਈਡਿੰਗ ਵਗੈਰਾ ਤੂੰ ਵੀ ਕਰਦਾ ਹਾਂ ਰਾਈਡਿੰਗ ਬਈ ਮੈਂ ਵੀ ਕਰਦਾ ਕਦੇ ਡਾਂਡੀ ਕਰ ਲੈਂਦਾ ਤੇ ਕਦੇ ਮੈਂ ਮੰਨ ਦੋਨੇ ਹੀ ਅਸੀਂ ਵਗ ਜਾਂਦੇ ਹੁੰਦੇ ਹਾਂ ਇੱਕ ਘੋੜੀ ਇਹਨੇ ਚਲਾ ਲਈ ਇੱਕ ਮੈਂ ਦੋਨੇ ਦੇ ਜਾਂਦੇ ਨੇ ਘੋੜੀ ਰਾਈਡਿੰਗ ਮੈਂ ਵੀ ਵਧੀਆ ਕਰ ਲੈਂਦਾ ਵਧੀਆ ਚਲਾ ਲੈਂਦਾ ਬਈ ਹੈ ਹਾਂਜੀ ਤੇ ਵੱਡੇ ਭਾਈ ਜਿਵੇਂ ਰਾਈਡਿੰਗ ਵਗੈਰਾ ਚਲੋ ਤੁਸੀਂ ਇਕੱਠੇ ਕਰ ਲੈਂਦੇ ਹੋ ਸਾਰਾ ਕੁਛ ਹੈ ਨਾ ਤੇ ਬਾਈ ਫਿਰ ਤੂੰ ਕੋਈ ਤੇਰੀ ਫੋਟੋ ਵਗੈਰਾ ਵੀਡੀਓ ਵਗੈਰਾ ਨਹੀਂ ਦੇਖੀ ਇਹਦੇ ਤੇ ਬਾਈ ਮੈਂ ਬਸ ਸੋਸ਼ਲ ਮੀਡੀਆ ਤੇ ਘੱਟ ਐਕਟਿਵ ਆ ਥੋੜਾ ਅੱਛਾ ਬਾਈ ਹਾਂ ਬਾਈ ਹੁਣ ਇਹਦੇ ਰਾਈਡਿੰਗ ਰੂਡਿੰਗ ਮੈਂ ਕਰਦਾ ਕੁਝ ਖੇਤੀਬਾੜੀ ਦਾ ਹੋ ਜਾਂਦਾ ਉਧਰ ਚੰਗਾ ਹੋ ਗਿਆ ਮੇਰਾ ਹਾਂ ਖੇਤੀਬਾੜੀ ਦਾ ਵੀ ਹੋ ਜਾਂਦਾ ਕੰਮ ਵਗੈਰਾ ਫਿਰ ਬਾਈ ਤੂੰ ਕਰਦਾ ਹਾਂ ਬਾਈ ਕੰਮ ਮੈਂ ਹੁੰਦਾ ਇਸੇ ਕੰਮ ਕਰੀ ਇਦਾਂ ਕਰਕੇ ਥੋੜਾ ਜਿਹਾ ਉਧਰ ਤਾਂ ਬਾਈ ਨਹੀਂ ਧਿਆਨ ਦਿੰਦਾ ਪਰ ਸ਼ੌਂਕ ਤੈਨੂੰ ਵੀ ਮੰਨੀ ਰੱਬਾ ਲਾਲੀ ਜਿੰਨੇ ਹੀ ਆ ਹਾਂਜੀ ਬਾਈ ਤੇ ਲਾਲੀ ਬਾਈ ਸਮਾਂ ਬਹੁਤ ਹੋ ਗਿਆ ਇਜਾਜ਼ਤ ਚਾਹਵਾਂਗੇ ਹੁਣ ਤੁਹਾਡਾ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਬਾਪੂ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬਹੁਤ ਧੰਨਵਾਦ ਜੀ ਇੱਥੇ ਆਉਣ ਤੇ ਦੋਸਤੋ ਵੀਡੀਓ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਕਿਹੋ ਜਿਹੀ ਲੱਗੀ ਜੇਕਰ ਵਧੀਆ ਲੱਗੀ ਤਾਂ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਆਪਾਂ ਘੋੜੀਆਂ ਦੀਆਂ ਅਤੇ ਹੋਰ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ